ਕਮਿਸ਼ਨਰੇਟ ਪੁਲਿਸ ਅੰਮ੍ਰਿਤਸਰ ਵਿੱਚ 10 ਜਨਵਰੀ ਨੂੰ ਸ਼ਾਮ 5 ਵਜੇ ਅਰਧ ਸੈਨਿਕ ਬਲਾਂ ਦੇ ਨਾਲ ਫਲੈਗ ਮਾਰਚ ਕੱਢਿਆ ਗਿਆ, ਜੋ ਕਿ ADCP 1 ਹਾਲ ਗੇਟ ਤੋਂ, ADCP 2 ਇੰਡੀਆ ਗੇਟ ਤੋਂ, ADCP 3 ਸਿਟੀ ਗੋਲਡਨ ਗੇਟ ਤੋਂ ਫਲੈਗ ਮਾਰਚ ਕੱਢਿਆ ਗਿਆ। DCP ਸਰਦਾਰ ਪਰਮਿੰਦਰ ਸਿੰਘ ਪੰਡਾਲ ਜੀ ਨੇ ਕਿਹਾ ਕਿ ਇਸੇ ਦੌਰਾਨ ਸਰਚ ਓਪਰੇਸ਼ਨ ਚੱਲਣ ਤੇ ਸਮੇਂ ਸਮੇਂ ਤੇ ਕਦੇ ਫਲੈਗ ਮਾਰਚ ਚੱਲਣਗੇ, ਕਦੀ ਨਾਕਾਬੰਦੀ ਹੋਵੇਗੀ ਅਤੇ ਸਾਡੀ ਟੀਮ 24 ਘੰਟੇ ਇਸੇ ਤਰ੍ਹਾਂ ਕੰਮ ਕਰੇਗੀ। ਉਹਨਾਂ ਨੇ ਕਿਹਾ ਕਿ ਕੋਵਿਡ ਦੇ ਚੱਲਦੇ ਲੋਕਾਂ ਨੂੰ ਮਾਸਕ ਪਾਉਣ ਲਈ ਵੀ ਜਾਗਰੂਕ ਕੀਤਾ ਜਾਏਗਾ ਤਾਂ ਜੋ ਇਸ ਬਿਮਾਰੀ ਤੋਂ ਬਚਿਆ ਜਾ ਸਕੇ। ਨਾਓ ਸਟਾਰ TV ਦੀ ਇਹ ਰਿਪੋਰਟ। ਇਸੇ ਤਰ੍ਹਾਂ ਹੀ ਜਿਹੜੇ ADCP ਸਿਟੀ 2 ਆ ਉਹ ਆਪਣੇ ਇੰਡੀਆ ਗੇਟ ਤੋਂ ਲੈ ਕੇ ਆਪਣੇ ਜ਼ੋਨ, ਔਰ ADCP ਸਿਟੀ 3 ਜਿਹੜੇ ਨੇ ਉਹ ਸਾਡੇ ਬੱਸ ਸਟੈਂਡ ਦਾ ਏਰੀਆ ਔਰ ਉਹ ਆਪਣੇ 3 ਦੇ ਜ਼ੋਨ, ਇਹ ਪੂਰਾ ਆਪੋ ਆਪਣੇ ਜ਼ੋਨ ਦੇ ਵਿੱਚ ਚੱਲ ਰਿਹਾ। ਸਾਡੇ ਕੋਲੋਂ ਬਾਹਰੋਂ CRP ਦੀਆਂ 3 ਬਟਾਲੀਅਨ ਆ ਚੁੱਕੀਆਂ ਔਰ ਉਹ ਸਾਡੇ ਨਾਲ ਨੇ 3 ਸਾਡੇ ਮਾਰਚ ਦੇ ਵਿੱਚ, ਔਰ ਇਹ ਹੁਣ ਆਉਣ ਵਾਲੇ ਦਿਨਾਂ ਦੇ ਵਿੱਚ ਇਸੇ ਤਰ੍ਹਾਂ ਹੀ ਫਲੈਗ ਮਾਰਚ ਔਰ ਜਿਹੜੇ ਸਾਡੇ ਸਿਸਟਮ ਏਰੀਆ ਉਹਨਾਂ ਦੇ ਵਿੱਚ ਸਖ਼ਤ ਪੈਟਰੋਲਿੰਗ ਔਰ ਨਾਕਾਬੰਦੀ ਜਿਹੜੀ ਸ਼ਹਿਰ ਦੇ ਵਿੱਚ ਆ ਉਹ ਸਾਡੀ ਪੁਲਿਸ ਕਮਿਸ਼ਨਰੇਟ ਅਤੇ ਨਾਲ ਸਾਡੇ ਜਿਹੜੀਆਂ ਬਾਹਰੋਂ ਆਈ ਫੋਰਸ ਆ ਇਹਦੇ ਨਾਲ ਜਿਹੜੇ ਲੱਗਣਗੇ। ਸਰ ਸਰਚ ਓਪਰੇਸ਼ਨ ਵੀ ਕੀਤਾ ਜਾਏਗਾ ਜੀ? ਹਾਂਜੀ ਬਿਲਕੁਲ ਜੀ, ਅੱਜ ਜਿਵੇਂ ਸਟਾਰਟਿੰਗ ਫਲੈਗ ਮਾਰਚ ਆ, ਬਦਲ ਬਦਲ ਟਾਈਮਾਂ ਦੇ ਉੱਤੇ ਕਦੀ ਸਰਚ ਓਪਰੇਸ਼ਨ ਚੱਲਣਗੇ, ਕਦੀ ਫਲੈਗ ਮਾਰਚ ਚੱਲੂਗਾ ਔਰ ਨਾਕਾਬੰਦੀ ਹੋਊਗੀ। ਇਹ ਜਿਹੜਾ 24 ਘੰਟੇ ਅਲੱਗ ਅਲੱਗ ਟਾਈਮ ਦੇ ਵਿੱਚ ਅਲੱਗ ਅਲੱਗ ਏਰੀਏ ਦੌਰਾਨ ਇਸੇ ਤਰ੍ਹਾਂ ਜਿਹੜਾ ਸਾਡਾ ਟੀਮ ਜਿਹੜਾ ਕੰਮ ਕਰੂਗੀ। ਸਰ ਕੋਵਿਡ ਚੱਲ ਰਿਹਾ ਉਹਦੇ ਦੌਰਾਨ ਮਾਸਕ ਵਾਸਤੇ ਵੀ ਅਵੇਅਰ ਕੀਤਾ ਜਾਏਗਾ ਜੀ ਲੋਕਾਂ? ਹਾਂ ਤੁਸੀਂ ਦੇਖਿਆ ਹੋਣਾ ਜੀ, ਜਿੱਥੋਂ ਜਿੱਥੋਂ ਦੀ ਵੀ ਸਾਡੀਆਂ ਟੀਮਾਂ ਆ ਰਹੀਆਂ, ਅਸੀਂ ਜਿੱਥੋਂ ਦੀ ਵੀ ਲੰਘ ਰਹੇ ਹਾਂ ਲੋਕਾਂ ਨੂੰ ਨਾਲ ਕੋਵਿਡ ਬਾਰੇ ਜਾਣਕਾਰੀ ਵੀ ਦੇ ਰਹੇ ਹਾਂ ਕਿ ਤੁਹਾਡੀ ਆਪਣੇ ਵਾਸਤੇ ਹੀ ਆ, ਸਾਰੇ ਜਣੇ ਮਾਸਕ ਪਾਓ ਔਰ ਤਾਂ ਜੋ ਕਿ ਆਪਾਂ ਇਸ ਬਿਮਾਰੀ ਤੋਂ ਵੀ ਬਚ ਸਕੀਏ। ਔਰ ਨਾਲ ਦੀ ਨਾਲ ਜਿਹੜੇ ਆਪਾਂ ਆਪਣੀਆਂ ਡਿਊਟੀਆਂ ਲੱਗੀਆਂ ਉਹਦੇ ਦੌਰਾਨ ਜਿਵੇਂ ਸਾਡੇ ਹੁਣ ਇਲੈਕਸ਼ਨ ਸਟਾਰਟ ਹੋ ਗਈ ਆ, ਉਹਦੇ ਦੌਰਾਨ ਅਸੀਂ ਲੋਕਾਂ ਨੂੰ ਅਵੇਅਰ ਵੀ ਕਰ ਰਹੇ ਹਾਂ। ਸਰ ਫਲੈਗ ਦੇ ਵਿੱਚ ਕਿੰਨੇ ਜਵਾਨ ਸ਼ਾਮਿਲ ਨੇ? ਅੱਜ ਸਾਡਾ ਜੀ ਜਿਹੜਾ ਫਲੈਗ ਮਾਰਚ ਆ, ਸਾਡੇ 3 ਫਲੈਗ ਮਾਰਚ ਚੱਲ ਰਹੇ ਨੇ ਸਟੇਟ 'ਚ ਔਰ ਸਾਰਾ ਫਲੈਗ ਮਾਰਚ ਜਿਹੜਾ ਇੱਕ ਇੱਕ ਜੂਨ ਦਾ ਆ, ਉਹਦੇ ਤੋਂ 600 ਤੋਂ 700 ਬੰਦਾ ਇੱਕ ਜੂਨ ਦੇ ਵਿੱਚ ਆ ਔਰ ਤਿੰਨਾਂ ਦੇ ਵਿੱਚ ਸਾਡਾ ਕੋਈ 2500 ਬੰਦਾ ਜਿਹੜਾ ਫਲੈਗ ਮਾਰਚ ਕਰ ਰਿਹਾ। ਸ਼ਹਿਰ ਵਾਸੀਆਂ ਨੂੰ ਕੀ ਕਹਿਣਾ ਚਾਹੋਗੇ ਸਰ? ਸ਼ਹਿਰ ਵਾਸੀਆਂ ਦੇ ਨਾਲ ਹੀ ਆ ਜੀ, ਅਸੀਂ ਉਹਨਾਂ ਦੀ ਹੈਲਪ ਵਾਸਤੇ ਹਾਂ, ਉਹਨਾਂ ਵਾਸਤੇ ਅਸੀਂ ਇਹ ਕੰਮ ਕਰ ਰਹੇ ਹਾਂ ਔਰ ਸ਼ਹਿਰ ਵਾਸੀਆਂ ਨੂੰ ਇਹੋ ਹੀ ਆ ਕਿ ਹੁਣ ਇਲੈਕਸ਼ਨ ਦੌਰਾਨ ਜੋ ਗਵਰਨਮੈਂਟ ਦੀ ਗਾਈਡਲਾਈਨ ਆ, ਸਭ ਤੋਂ ਪਹਿਲਾਂ ਰਾਤ ਨੂੰ 10 ਵਜੇ ਤੋਂ ਬਾਅਦ ਆਪਾਂ ਕਰਫਿਊ ਲੱਗ ਜਾਂਦਾ, 10 ਵਜੇ ਤੋਂ ਬਾਅਦ ਆਪਾਂ ਬਾਹਰ ਨਾ ਨਿਕਲੀਏ, ਦਿਨ ਦੇ ਟਾਈਮ ਵੀ ਆਪਾਂ ਜ਼ਿਆਦਾ ਇਕੱਠ ਨਾ ਕਰੀਏ ਔਰ ਇਸ ਬਿਮਾਰੀ ਤੋਂ ਵੀ ਬਚ ਕੇ ਰਹੀਏ ਔਰ ਜੋ ਗਵਰਨਮੈਂਟ ਦੀ ਗਾਈਡਲਾਈਨ ਆ ਉਹਦੇ ਮੁਤਾਬਕ ਚੱਲੀਏ। ਇਹੋ ਹੀ ਮੇਰੀ ਸਾਰਿਆਂ ਨੂੰ ਅਪੀਲ ਆ। ਥੈਂਕ ਯੂ ਸਰ।